अस्सलाम वालेकुम, आज मेरे साथ है अदनान भाई अफ्तारी। हमने कर लिया है तो बेसिकली ये हमारा चैनल मिक्स है, उर्दू और पंजाबी के ब्लॉग बनाते हैं, तो आज हम पंजाबी में एक वीडियो बनाएंगे। तो अदनान भाई को आज पूछने हैं तुसा किस तरह डंकी लाई है, ये मुकम्मल सानी हिस्ट्री अपनी सुनान दे, ते की को जेंट इन्हां नाल कीता है, की करदे ने, ते केड़ा वांदन शेप है, की सिस्टम सारा। अदनान भाई अस्सलाम वालेकुम। वालेकुम अस्सलाम, सुनाओ ठीक हो? अल्हम्दुलिल्लाह शुक्र अल्लाह पाक दा, तुसी सुनाओ? शुक्र अल्हम्दुलिल्लाह। सब तो पहले अदनान भाई दी वीडियो चेक करो, जिहड़ी असें पहले स्क्रीन ते वीडियो लाई, ए वीडियो इक मुकम्मल वेखो अदनान भाई दी ओरिजिनल वीडियो। भाजी असी इटली जा रहे हैं, अल्लाह कीता कामयाब हो गए हैं, नेड़े लगे पे हैं बिल्कुल, उत्ते बैठे हैं, एजेंटा दे ला रहे हैं, एजेंट जिंदाबाद ने, सारे एजेंट जिंदाबाद ने। ए कमर भाई ने अपने नाल इस्तांबुल तो अपने नाल आए, ये भाजी एजेंट साढ़े कहते थे कि 100 फुट लंबा शिप होएगा, 100 फुट लंबा, ये पूरे 10 फुट लंबा भी नहीं है, बंदे तो बंदा चले। हूँ कैप्टन की मिन्नत की है, कैप्टन आख्या आ जाओ बहर, बहर आके चस लै रहे हूँ, कहते थले चले जाओ, ए समुद्र के जी हालात ने, ए शिप पैदा झूले लै रहे, कहते डाउन हो जाओ, गो गो डाउन डाउन। छुट्टी हो गई है हुण, ओए की करनी है? भाजी वेखो अंदर जेडी एक आवाम डकी है, ए छोटा जिहा शिप है ते इन्नी आवाम डकी हुई अंदर। ए जी दानी साहब, बहुत बुरा हाल आंदा भाजी डंकी दे विच, एजेंट आखे ना वड्डा शिप है, नहीं मनना, बिल्कुल भी नहीं मनना, माँ की कसम जावे, माँ के सिर ते हाथ रख के आखे कि वड्डा शिप है, तां भी नहीं मनना। गो गो ऐ जी कैप्टन ने थले कच्चे कैप्टन इन कच्चा, कैप्टन नजर भी आ रहा है, चलो यार चलो यार चलो, की करन दे, इफ नाउ नो प्रॉब्लम, बट 4 3 5 अप, इफ वाज प्रॉब्लम गो आई शो टायर के आ जाए हो, अगर प्रॉब्लम ना हो तो फिर आ सकते हो। ठीक है भाई जी, अल्लाह हाफिज। ते अदनान भाई हुण तुसी सानू अपनी जिहड़ा ना डंकी दे बारे विच दसो। डंकी दे बारे च असी घर घर विच सुकून नाल सुते पे, अस एजेंट ने कोई दस्या नहीं सी केड़ी जगह ते, असी इस्तांबुल, जिस इस्तांबुल इस्तांबुल अस गाजी उस्मान पाशा सुकून नाल सुते, अस एजेंट ने दस्या नहीं सी कि तुसी निकलना सुबह या नहीं निकलना, सुकून नाल सुते तकरीबन 2:30 बजे नाल एजेंट आया साढ़े राती राती 2:30 बजे आके सानू उठाया सी, कोई साढ़े को समान वगैरह नहीं सी, सानू कहिंदा जाके ना अपना अपना समान लै लो, जिन्ना कोल है उन्हां दा ठीक है, जिन्ना दा नहीं है तो अपना जाके लै लो, एहतियातन सानू पता है किसी टाइम भी असीं निकल सकदे हां, असीं अपना काफ़ी समान वगैरह लै के की रखे लै के काफ़ी ज़्यादा जोड़े सी, क्योंकि असीं 10 लड़के सी जिन्हें इटली जाना है, बाकी ज्यादा यूनान दे हां जिन्ना डर नहीं, ये तुहाडी डंकी जिहड़ा है ड्रैक इस्तांबुल तो इटली दी आई या पर तुसे यूनान जाना है? डायरेक्ट इस्तांबुल तो इटली दी, यूनान वाले लैदा हुंदा सानू इक लैदा राय दित्ती गई सी, यूनान वाले जिहड़िआं नूं लैदा यानी कि राय शीक सी, लेकिन असीं उत्ते सी ओह थले सन, ते इटली वालेआं दी जरा ओह ज्यादा अच्छी खिदमत करदे क्योंकि उन्हां मुआवजा ज्यादा देना हुंदा ना, पैसे ज्यादा देने हुंदे। कितने पैसे लैण तुहाडे कोल इहनां? साढ़े कोल तकरीबन इहनां इटली दे लै आण सिर्फ 9 लाख रुपया इटली दा लै, इटली दा 9 लाख, इस्तांबुल तो डायरेक्ट इटली। अज तो 2 साल पहले दी गल है, अज तो 2 साल पहले 2-3 साल पहले दी गल है, डायरेक्ट इटली चाहिए उन्होंने की डील सी कि बंदा जिस टाइम इटली पहुंचेगा उस टाइम तुम पैसे देने, इटली थोड़ा बंदा नहीं पहुंचता अगर यूनान जो पकड़ा जाता फिर कोई पैसा कोई नहीं, कुछ नहीं, फिर बिल्कुल फ्री है। ठीक है, तो वह असी तकरीबन रात में 2:30 बजे जिस टाइम एजेंट आया तो
ਅਸੀਂ ਸਾਰੇ ਲੜਕੇ ਤਕਰੀਬਨ ਠੀਕ ਹੀ ਆ ਆਪਸ 'ਚ, ਇੱਕੋ ਜਿਤਨੇ ਹੀ ਆ, ਕਾਫੀ ਸਲਾਮ ਦੁਆ ਸੀ ਸਾਰਿਆਂ ਨੇ, ਸਮਾਨ ਸਮਾਨ ਆਪਣਾ ਪਹਿਲੇ ਇਕੱਠਾ ਕੀਤੇ ਸੀ, ਕਾਫੀ ਜ਼ਿਆਦਾ ਸਾਡੇ ਕੋਲ ਸਮਾਨ ਸੀ, ਅਸੀਂ ਸਾਰਿਆਂ ਨੇ ਆਪਣੇ ਆਪਣੇ ਬੈਗ ਪੈਕ ਕੀਤੇ, ਤਿਆਰੀ ਕੀਤੀ ਨਿਕਲੇ। ਤਕਰੀਬਨ 3:40 'ਤੇ ਇੱਕ ਗੱਡੀ ਆਈ ਸੀ, ਉਹਨਾਂ ਸਾਨੂੰ ਗੱਡੀ ਵਿੱਚ ਬਾਇਆ। ਕਿਤਨੇ ਮੁੰਡੇ ਅਸੀਂ ਜਿਹੜੇ ਆਪਣੀ ਰਾਇਸ਼ 10 ਮੁੰਡੇ ਆ ਸਨ, 10 ਮੁੰਡੇ ਉਹਨਾਂ ਸਾਡੇ ਉਸ ਗੱਡੀ ਵਿੱਚ ਬਾ ਲਏ। ਉਹਨਾਂ ਸਾਨੂੰ ਲੈ ਕੇ ਕਹਿੰਦੇ ਸਨ ਬੋਧਰਮ ਪੁਆਇੰਟ 'ਤੇ ਲੈ ਕੇ ਜਾਣਾ, ਜਿਹੜੇ ਲੋਕ ਡੰਕੀ ਲਗਾ ਕੇ ਪਤਾ ਹੋਣਾ ਕਿ ਬੋਧਰਮ ਪੁਆਇੰਟ ਬਿਲਕੁਲ ਸਮੁੰਦਰ ਉੱਤੇ ਇੱਕ ਸ਼ਹਿਰ ਹੈ, ਇੱਕ ਸ਼ਹਿਰ ਮੈਪ ਤੋਂ ਮੈਂ ਜਜ਼ੀਰਾ ਜਾਂ ਜਜ਼ੀਰਾ ਟਾਈਪ ਹੈ, ਉਸ ਜਗ੍ਹਾ 'ਤੇ ਲੈ ਕੇ ਜਾਣਾ। ਉੱਥੋਂ ਉਹਨਾਂ ਨੇ ਸਾਨੂੰ ਪਾਇਆ ਅਤੇ ਉੱਥੋਂ ਸਾਨੂੰ ਤਕਰੀਬਨ ਸਫ਼ਰ ਕਰਦੇ ਕਰਦੇ ਨਾ ਇੱਕ ਦਿਨ ਸਾਨੂੰ ਲੱਗਾ ਸੀ ਬੋਧਰਮ ਪੁਆਇੰਟ ਪਹੁੰਚਣ 'ਤੇ, ਕਿਉਂਕਿ ਰਸਤੇ ਵਿੱਚ ਸਾਨੂੰ ਪੁਲਿਸ ਪੈ ਗਈ ਸੀ। ਇਸਤੰਬੂਲ ਬੋਧਰਮ ਹੋਣੇ ਤੋਂ ਤੁਹਾਡਾ ਇੱਕ ਦਿਨ ਲੱਗ ਗਿਆ, ਇੱਕ ਦਿਨ ਲੱਗ ਗਿਆ, ਕਿਉਂਕਿ ਸਾਨੂੰ ਰਸਤੇ ਵਿੱਚ ਪੁਲਿਸ ਪੈ ਗਈ ਸੀ, ਜੰਗਲ ਵਿੱਚ ਪੁਲਿਸ ਪੈ ਗਈ ਸੀ। ਸਾਡੇ 3 ਜਿਹੜੇ ਸਨ ਨਾ ਕੈਮਿਓ ਸਨ, 3 ਕੈਰੀ 3 ਗੱਡੀਆਂ, ਉਹ ਜਿਵੇਂ ਰੇਗਿਸਤਾਨ ਵਾਲੀਆਂ ਜੀਪਾਂ ਵਗੈਰਾ ਹੁੰਦੀਆਂ, ਨਹੀਂ ਨਹੀਂ ਇਹ ਦੂਸਰੀ ਸਨ, ਜਿਸ ਤਰ੍ਹਾਂ ਦੇ ਤੇਰੇ ਕੋਲ ਨੀ ਕੈਮੀਆਂ ਕੈਰੀ ਡੱਬੇ ਨੇ, ਜਿਵੇਂ ਦੇ ਪਾਕਿਸਤਾਨ APV ਜਾਂ ਕੈਰੀ ਡੱਬੇ ਇਸ ਟਾਈਪ ਦੇ ਨਾ, ਇਸ ਟਾਈਪ ਦੀਆਂ ਗੱਡੀਆਂ, ਇਹ 3 ਗੱਡੀਆਂ ਵੱਖਰੀ ਵੱਖਰੀ ਰਾਇਸ਼ਾਂ ਤੋਂ ਮੁਖਤਲਿਫ ਬੰਦੇ ਇਕੱਠੇ ਹੁੰਦੇ ਰਹੇ, ਉਹਨਾਂ ਵਿੱਚ ਰਸ ਰਹੇ, ਉਹ ਮਤਲਬ ਜਿੱਥੇ ਜਿੱਥੋਂ ਆਪਣੇ ਛੱਡਿਆਂ ਨੂੰ ਬੰਦੇ ਆਪਣੇ ਨਾਲ ਨਾਲ ਚੱਲਦੇ, ਸਾਰੇ ਆਪਣੇ ਬੰਦੇ ਚੁੱਕਦੇ ਰਹੇ। ਇਸ ਤਰ੍ਹਾਂ 3 ਗੱਡੀਆਂ ਬਣੀਆਂ ਅਤੇ ਉੱਥੇ ਸਾਨੂੰ ਰਸਤੇ ਵਿੱਚ ਪੁਲਿਸ ਪੈ ਗਈ ਸੀ, ਉਸ ਵਜ੍ਹਾ ਤੋਂ ਸਾਡੀ ਗੱਡੀ ਜਿਹੜੀ ਸੀ ਉਹਦੇ ਉੱਤੇ ਉਹਨੂੰ ਫਾਇਰਿੰਗ ਕੀਤੀ, ਉਹ ਅਤੇ ਉੱਥੇ ਪਕੜੇ ਗਿਆ। ਬਾਕੀ 2 ਗੱਡੀਆਂ ਜਿਹੜੀਆਂ ਅਸੀਂ ਅੱਗੇ ਨਿਕਲ ਆਏ, ਅਸੀਂ ਅੱਗੇ ਲਾ ਕੇ ਉਹਨਾਂ ਸਾਨੂੰ ਪਹਾੜਾਂ ਵਿੱਚ ਲਾ ਦਿੱਤਾ, ਉਹਨਾਂ ਨਾਸ ਜੋ ਅਸੀਂ ਨਹੀਂ ਤੁਹਾਨੂੰ ਲੈ ਕੇ ਜਾਣਾ, ਏਜੰਟ ਖੁਦ ਡਰ ਗਿਆ ਸੀ ਸਾਰੀ ਬਾਤ, ਉਹ ਅਗਰ ਪਕੜਿਆ ਜਾਂਦਾ ਤਾਂ ਉਹਨੂੰ ਖਤਰਾ ਹੋਣਾ ਸੀ, ਮਸਲਾ ਬਣਦਾ ਸੀ। ਅਤੇ ਸਾਡਾ ਜਿਹੜਾ ਏਜੰਟ ਸੀ ਉਸਨੇ ਸਾਨੂੰ ਉੱਥੇ ਲਾਂਘਾ ਗਿਆ ਅਤੇ ਅਸੀਂ ਨਾਲ ਹੀ ਪੁਰਾਂ ਪੱਥਰਾਂ ਵਿੱਚ ਛੁਪ ਗਏ। ਪੁਲਿਸ ਵਾਲੇ ਕਾਫੀ ਦੇਰ ਡੁੱਟਦੇ ਰਹੇ, ਤਕਰੀਬਨ ਅਸੀਂ 5 ਲੜਕੇ ਜਿਹੜੇ ਸੀ ਅਸੀਂ ਗਰੁੱਪ ਬਣਾ ਕੇ ਨਾ ਕਾਫੀ ਅੱਗੇ ਨਿਕਲੇ ਆ। ਸਾਡੇ ਕੋਲ ਮੋਬਾਈਲ ਸਨ, ਸਾਰਿਆਂ ਕੋਲ ਮੋਬਾਈਲ ਨੇ ਨਾ ਸਾਡੇ ਕੋਲ ਲਏ ਆ, ਮੋਬਾਈਲ ਜਿਸ ਟਾਈਮ ਸ਼ਿਫਟ 'ਚ ਬਹਿਣ ਲੱਗੇ ਦੇ ਨਾ ਉਸ ਟਾਈਮ ਮੋਬਾਈਲ ਲੈ ਲੈਂਦੇ, ਅਤੇ ਮੈਂ ਫਿਰ ਸਾਰਿਆਂ ਕੋਲੋਂ ਲੈ ਲੈਂਦਾ। ਮੈਂ 4 ਮੋਬਾਈਲ ਨਾਲ ਲੈ ਕੇ ਗਿਆ, ਮੈਨੂੰ ਪਤਾ ਹੀ ਨਾ ਮੋਬਾਈਲ ਲੈ ਲੈਣਾ, ਇੱਕ ਨਹੀਂ ਲੱਭਦਾ ਤੂੰ 4 ਕਿਦੋਂ ਲੈ। ਮੈਂ ਉੱਥੇ ਬਾਈ ਪਾਕਿਸਤਾਨ 'ਚ ਮੇਰੇ ਮੋਬਾਈਲਾਂ ਵਾਲੀ ਦੁਕਾਨ ਆਈ, ਮੇਰੇ ਕੋਲ ਕਾਫੀ ਮੋਬਾਈਲ ਹਨ ਜਿਹੜੇ ਵਿੱਚੋਂ ਠੀਕ ਹਨ, ਫਿਰ ਮੈਂ ਲੈ ਚਾਹੁੰਦਾ ਕੁਝ ਤਾਂ ਕੰਮ ਚੱਲੇਗਾ ਨਾ, ਛੁਪਾਏ ਹੋਏ ਹਨ ਕਿਉਂਕਿ ਏਜੰਟ ਮੋਬਾਈਲ ਖੋਲ ਲੈਂਦੇ ਗਾਰਾ ਲੈਣਾ ਪਿੱਛੇ ਰਾਬਤੇ ਵਿੱਚ ਬੰਦਾ ਫਿਰ ਨਹੀਂ ਰਹਿੰਦਾ। ਅਤੇ ਉਹ ਮੋਬਾਈਲ ਕੋਲ ਹਨ, ਜਿਸ ਟਾਈਮ ਅੱਗੇ ਗਿਆ ਮੇਰੇ ਕੋਲ ਇੱਕ ਸਿਮ ਆਈ ਇਸਤੰਬੂਲ ਦੀ, ਕਿਉਂਕਿ ਮੈਂ ਇਸਤੰਬੂਲ ਰਿਹਾ ਸੀ, ਮੈਂ ਸਿਮ ਵਗੈਰਾ ਲਈ ਸੀ, ਮੈਂ ਉੱਥੇ ਕਾਫੀ ਘੁੰਮਦਾ ਫਿਰਦਾ ਰਿਹਾ, ਕਾਫੀ ਜਗ੍ਹਾ ਘੁੰਮੀਆਂ। ਅਸੀਂ ਤਕਰੀਬਨ 1 ਦਿਨ ਬਾਅਦ ਨੰਬਰ ਔਨ ਕੀਤਾ, ਜਿਸ ਟਾਈਮ ਸਾਨੂੰ ਖਤਰਾ ਖਤਮ ਹੋ ਗਿਆ ਸੀ, ਅਸੀਂ 5 ਲੜਕੇ ਜਿਸ ਟਾਈਮ ਪੁਲਿਸ ਵਗੈਰਾ ਉੱਥੋਂ ਚਲੀ ਗਏ। ਏਜੰਟ ਨੂੰ ਫੋਨ ਕੀਤਾ, ਏਜੰਟ ਨੂੰ ਦੱਸਿਆ ਕਿ ਅਸੀਂ ਫਲਾਣੀ ਫਲਾਣੀ ਜਗ੍ਹਾ 'ਤੇ ਹਾਂ, ਫਲਾਣੀ ਫਲਾਣੀ ਜਗ੍ਹਾ ਤੋਂ ਸਾਨੂੰ ਆ ਕੇ ਚੁੱਕ ਲਓ, ਸਕੇ ਤੂੰ ਆਪਣੀ ਲਾਈਵ ਲੋਕੇਸ਼ਨ ਮੈਨੂੰ ਸ਼ੇਅਰ ਕਰ, ਬੰਦਾ ਤੇਰੇ ਕੋਲ ਆ ਜਾਏਗਾ। ਲਾਈਵ ਲੋਕੇਸ਼ਨ ਉਹਨੂੰ ਸ਼ੇਅਰ ਕੀਤੀ, ਅਤੇ ਤਕਰੀਬਨ 4 ਘੰਟੇ ਬਾਅਦ ਇੱਕ ਗੱਡੀ ਆਈ ਹੈ ਸਾਡੇ ਕੋਲ, ਉਹਨੇ ਸਾਨੂੰ ਬਾ ਲਿਆ, ਉਹ ਸਾਨੂੰ ਇੱਕ ਹੋਰ ਜਗ੍ਹਾ 'ਤੇ ਲੈ ਗਏ। ਅੱਗੋਂ ਨਹੀਂ ਸਾਨੂੰ ਪਤਾ ਲੱਗਾ ਕਿ ਕਿਹੜੀ ਜਗ੍ਹਾ ਕਿਹੜੀ, ਹਾਲਾਂਕਿ ਸੀ ਉਹ ਬੋਧਰਮ ਪੁਆਇੰਟ, ਅਸੀਂ ਮੌਜੂਦ ਵੀ ਬੋਧਰਮ ਪੁਆਇੰਟ ਦੇ ਅੰਦਰ ਹੀ ਆ। ਆਏ ਨੂੰ ਸਾਨੂੰ ਉੱਥੋਂ ਲੈ ਗਏ, ਉੱਥੋਂ ਲੈ ਕੇ ਜਾਣ ਤੋਂ ਬਾਅਦ ਉਹਨਾਂ ਨੇ ਸਾਨੂੰ ਉੱਥੇ 2 ਦਿਨ ਰੱਖਿਆ, ਉੱਥੇ ਸਾਨੂੰ ਸੌਮੀਆਂ ਦਿੰਦੇ ਰਹੇ ਨਾਲ ਅੰਡੇ ਦਿੰਦੇ ਰਹੇ ਨੇ ਖਾਓ, 2 ਦਿਨ ਉੱਥੇ ਰੱਖਿਆ ਨਾ। 2 ਦਿਨ ਬਾਅਦ ਇੱਕ ਸ਼ਿਪ ਆਇਆ ਸਾਡਾ, ਉਸ ਸ਼ਿਪ ਦੇ ਅੰਦਰ ਉਹਨਾਂ ਨੇ ਪਹਿਲੇ 103 ਬੰਦਾ ਪਾਇਆ ਸੀ। ਹੈਲੋ, ਉਹ ਸ਼ਿਪ ਜਿਸ ਟਾਈਮ ਛੋਟਾ ਜਿਹਾ ਸ਼ਿਪ ਆਈ, ਉਹਨਾਂ ਨੇ ਆਈ ਕਿ ਜਿਹੜਾ ਵੀਡੀਓ ਵਿੱਚ ਇਹ ਵਾਲੀ ਆਈ, ਨਹੀਂ ਇਹ ਨਹੀਂ, ਹੋਰ ਆਈ, ਉਹ ਇਹਦੇ ਨਾਲ ਥੋੜ੍ਹਾ ਜਿਹਾ ਵੱਡਾ ਆਈ। ਉਹਨਾਂ ਨੇ ਆਵਾਮ ਕਾਫੀ ਜ਼ਿਆਦਾ ਇੰਟਰ ਕਰ ਦਿੱਤੀ, ਉਹ ਅਸੀਂ ਨਿਕਲੇ। ਉੱਥੋਂ ਨਿਕਲਣ ਤੋਂ ਬਾਅਦ ਅਸੀਂ ਜਿਸ ਟਾਈਮ ਯੂਨਾਨ ਇੰਟਰ ਹੋਏ ਨਾ, ਉਹ ਸਾਡਾ ਸ਼ਿਪ ਖਰਾਬ ਹੋ ਗਿਆ ਯੂਨਾਨ ਦੇ ਜਜ਼ੀਰੇ ਦੇ ਨਾਲ। ਤੁਸੀਂ ਤਾਂ ਡਰੈਕ ਇਟਲੀ ਨਹੀਂ ਆਉਣਾ, ਫਿਰ ਯੂਨਾਨ ਕਿਤੇ ਟੁੱਟ ਗਿਆ? ਨਹੀਂ, ਉਹ ਯੂਨਾਨ ਦੇ ਵਿੱਚ ਲੱਗ ਕੇ ਆਏ ਤਾਂ ਨਾ, ਯੂਨਾਨ ਮਾਲਟਾ ਇਹਨਾਂ ਸਾਈਡਾਂ ਤੋਂ ਗੁਜ਼ਰ ਕੇ ਸਾਰਾ ਜਿਹੜਾ ਨਾ ਦੇ ਵਿੱਚੋਂ ਵਿੱਚੋਂ ਸ਼ਿਪ ਹੋ ਕੇ ਆਉਂਦਾ। ਉੱਥੇ ਗਈ ਜਜ਼ੀਰੇ ਦੇ ਕੋਲ, ਸਾਡਾ ਸ਼ਿਪ ਖਰਾਬ ਹੋ ਗਿਆ। ਉਹ ਸ਼ਰੀਫ ਜਿਸ ਟਾਈਮ ਖਰਾਬ ਹੋਇਆ ਨਾ ਸਾਡਾ, ਉਸ ਟਾਈਮ ਪੁਲਿਸ ਵਾਲਿਆਂ ਦੀ ਕਿਸ਼ਤੀਆਂ 2-3 ਸਾਡੇ ਕੋਲੋਂ ਲੱਗੀਆਂ, ਉਹਨਾਂ ਨੇ ਇਹ ਮਛੁਆਰਿਆਂ ਦਾ ਸ਼ਿਪ ਹੈ, ਸ਼ੋਰ ਹੋਇਆ ਮੱਛੀਆਂ ਛੱਛੀਆਂ ਆਪਣੇ ਵਾਲੇ ਨੇ, ਆਹੋ, ਕਿਉਂਕਿ ਜਜ਼ੀਰੇ ਦੇ ਬਿਲਕੁਲ ਨਾਲ ਸ਼ਿਪ ਲੱਗੇ ਖਰਾਬ ਜੋ ਹੋ ਗਏ। ਫਿਰ ਉਹ ਜਿਸ ਟਾਈਮ ਰਾਤ ਹੋਈ ਸੀ, ਰਾਤ ਹਨੇਰਾ ਹੋ ਗਿਆ, ਉੱਤੋਂ ਇਹ ਸ਼ਿਪ ਆਇਆ ਸੀ ਜਿਹੜਾ ਵੀਡੀਓ ਦੇ ਅੰਦਰ ਹੈ। ਇਹਦੇ ਵਿੱਚ ਇਤਨੀ ਜਗ੍ਹਾ ਨਹੀਂ ਸੀ, ਇਹਦੇ ਵਿੱਚ ਸਿਰਫ 63 ਬੰਦੇ ਆਏ ਸਨ, ਸਿਰਫ 63 ਬੰਦਾ ਇਹਦੇ 'ਚ ਆਇਆ ਸੀ, ਇਹ ਜਿਹੜਾ ਆਹੋ, ਇਹਦੇ 'ਚ ਜ਼ਿਆਦਾ ਬੰਦਾ ਨਹੀਂ ਸੀ ਇੰਟਰ ਹੋ ਰਿਹਾ।
ਤੇ ਅਸੀਂ ਸ਼ਾਂਤੀ ਹੈ ਇੱਕ ਬੜੇ ਆਰਾਮ ਸਕੂਨ ਨਾਲ ਇੰਨਾ ਆਰਾਮ ਸਕੂਨ ਨਾਲ ਸਾਨੂੰ ਸਾਰਿਆਂ ਨੂੰ ਸ਼ੇਪ 'ਚ ਪਾ ਲੈਣਾ ਲੇਕਿਨ ਸਾਡੇ ਨਾਲ ਜਿਹੜੇ ਬਾਕੀ ਮੁਸਾਫਰ ਸਨ ਉਹਨਾਂ ਸਾਰਿਆਂ ਨੇ ਵਾਪਸ ਭੇਜ ਦਿੱਤਾ ਜੀ ਤਕਰੀਬਨ ਸਾਡੇ ਨਾਲ ਕੋਈ ਤਕਰੀਬਨ 40 ਬੰਦੇ ਜਿਹੜੇ ਸਨ ਸਾਡੇ ਗਰੁੱਪ ਵਿੱਚ ਉਹ ਵਾਪਸ ਚਲੇ ਗਏ ਵਾਪਸ ਟੁਰ ਗਏ ਜਿਹੜੇ ਸੀ ਇਕੱਠੇ ਹੋਏ ਉਹਨਾਂ ਨੂੰ ਮੈਂ ਵਾਪਸ ਲੈ ਲਿਆ ਉਸ ਸ਼ੇਪ 'ਤੇ ਉਹ ਜਿਹੜਾ ਖਰਾਬ ਸ਼ੇਪ ਹੈ ਨਾ ਉਸ ਸ਼ੇਪ 'ਤੇ ਉਹਨਾਂ ਨੂੰ ਪਕੜਵਾ ਦਿੱਤਾ ਉਹਨਾਂ ਕਿਉਂਕਿ ਉਹ ਚੱਲ ਤਾਂ ਨਹੀਂ ਸਕਦਾ ਇਸ ਸ਼ੇਪ ਲਾਸਟ ਹੈ ਮੈਂ ਮੇਰੇ ਨਾਲ ਇੱਕ ਅਫਾਕ ਜੱਟ ਨਾਮ ਦਾ ਲੜਕਾ ਸੀ ਅਫਾਕ ਜੱਟ ਉਹਦਾ ਕਾਫੀ ਲੰਮਾ ਕੱਦ ਸੀ ਕਸੂਰ ਦਾ ਲੜਕਾ ਉਹਨੇ ਮੈਨੂੰ ਚੁੱਕ ਕੇ ਛੱਡ ਦਿੱਤਾ ਦੂਜੀ ਸ਼ੇਪ 'ਚ ਬਾਅਦ ਜਾਤੂ ਕੇ ਨਿਕਲ ਗਿਆ ਦੂਜੀ ਸ਼ੇਪ 'ਚ ਮੈਂ ਚੜਿਆ ਜੈਂਡ ਮੇਰੇ ਪਿੱਛੇ ਪੈ ਗਿਆ ਮੈਂ ਖਿੜਕੀ ਖੁੱਲੀ ਗਈ ਮੇਰਾ ਉਂਝ ਵੀ ਕੁਝ ਸਾਈਜ਼ ਵੀ ਇਤਨਾ ਹੀ ਆ ਮੈਂ ਖਿੜਕੀ ਵਿੱਚ ਥੱਲੇ ਛਾਲ ਥੱਲੇ ਛਾਲ ਮਾਰ ਸਿੱਧਾ ਦੰਦਿਆਂ ਉੱਤੇ ਬੈਠਾ ਆਪਣੇ ਆਪ ਜਗ੍ਹਾ ਮਿਲ ਗਈ ਅੰਦਰ ਉਸ ਤੋਂ ਬਾਅਦ ਫਿਰ ਅਸੀਂ 9 ਦਿਨ ਪਾਣੀ ਦੇ ਅੰਦਰ ਨੇ ਸਫ਼ਰ ਕੀਤਾ ਰਾਤੀ 9 ਦਿਨ ਪਾਣੀ ਜਿਹੜਾ ਸ਼ਿਪ ਸ਼ਿਪ 'ਚ ਇਹ ਸ਼ਿਪ ਸਾਡਾ ਅੰਦਰੋਂ ਲੀਕ ਹੋ ਗਿਆ ਸੀ ਇਹਦੇ ਅੰਦਰ ਰੋਟੀ ਦਾ ਕੀ ਸਿਸਟਮ ਕੋਈ ਚੀਜ਼ ਨਹੀਂ ਬਸ ਜਿਹੜੇ ਆਪਣੇ ਕੋਲ ਕੇਕ ਵਗੈਰਾ ਆਉਣ ਬਸ ਹੋਈ ਹੋਈ ਆਉਣ ਆਵਾਮ ਰੋਟੀਆਂ ਕਰਦੀ ਹੈ ਦਿਲ ਨੂੰ ਜੇ ਖਰਾਬ ਹੋਇਆ ਰਹਿੰਦਾ ਸਾਰਾ ਦਿਨ ਸੋਸ ਹੋ ਗਈ ਸਫ਼ਰ ਕੱਢਿਆ ਮੈਂ ਤੇ ਮੋਬਾਈਲ ਦੇ ਵਿੱਚ ਕੀਤੀ ਹੋਈ ਹੈ ਕੈਂਡੀ ਕਰਸ਼ ਉਸ ਟਾਈਮ ਚੱਲ ਰਹੀ ਹੈ ਕੈਂਡੀ ਕਰਸ਼ ਦੇ ਜਿਹੜੇ ਆਫਲਾਈਨ ਮੂਡ ਤੇ ਜਿਹੜੀ ਸਟੇਟਾਂ ਕਲੀਅਰ ਆਉਣ ਪਹਿਲੇ ਉਹ ਹੀ ਦੁਬਾਰਾ ਖੇਡਦਾ ਰਿਹਾ ਚਲੋ ਹੋਰ ਕੁਝ ਨਹੀਂ ਟਾਈਮ ਤੇ ਪਾਸ ਹੋਵੇ ਨਾ ਉਹਦੇ ਫਿਰ ਕਾਫੀ ਵੀਡੀਓਜ਼ ਵੀ ਬਣਾਈਆਂ ਹਨ ਉਸ ਮੋਬਾਈਲ ਤੋਂ ਵੀਡੀਓਜ਼ ਵੀ ਬਣਾਈਆਂ ਇਹ ਜਿਹੜੀ ਵੀਡੀਓ ਬਣੀ ਨਹੀਂ ਉਸ ਮੋਬਾਈਲ ਉਸ ਮੋਬਾਈਲ ਦੇ ਵਿੱਚ ਹੋਰ ਵੀ ਵੀਡੀਓ ਹੈ ਬਾਕੀ ਸਾਰੀਆਂ ਵੀ ਉਹ 9 ਦਿਨ ਬਹੁਤ ਜ਼ਿੰਦਗੀ ਦੇ ਨਾਲ ਮੁਸ਼ਕਲ ਹੈ ਇੱਥੇ ਇਟਲੀ ਆ ਕਿਹੜੇ ਸ਼ਹਿਰ ਗੁਸ਼ੇਪ ਹੋ ਇਟਲੀ ਅਸੀਂ ਉਹ ਰਿਸੀਵ ਹੋਇਆ ਹੋਇਆ ਕੀ ਸਿਸਟਮ ਅਸੀਂ ਰਿਸੀਵ ਹੋਇਆ ਕਿਵੇਂ ਮਸਲਨ ਅਸੀਂ ਤਕਰੀਬਨ ਇਟਲੀ ਤੋਂ 200 ਕਿਲੋਮੀਟਰ ਦੂਰ ਆ ਸਾਡੇ ਤੇ ਸਾਡਾ ਸ਼ਿਪ ਲੀਕ ਹੋ ਗਈ ਉਸ ਟਾਈਮ ਮੈਂ ਏਜੰਟਾਂ ਦਾ ਕਿ ਮੈਂ ਯੂਨਾਨ ਵਾਲੀ ਨੇ ਵੀ ਨਾ ਰਾਬਤਾ ਕਰਨ ਲੱਗਾ ਕਿਉਂਕਿ ਇਟਲੀ ਵਾਲਿਆਂ ਦੇ ਹੁਣ ਸਾਨੂੰ ਲੈਣਾ ਨਹੀਂ ਅਸੀਂ ਇਟਲੀ ਤੋਂ ਅਸੀਂ ਉਹਦੇ ਦੂਰ 'ਚ ਬਾਹਰ ਹਾਂ ਅਸੀਂ ਏਜੰਟ ਨੂੰ ਆਖਿਆ ਨਹੀਂ ਤੂੰ ਮਿਹਰਬਾਨੀ ਕਰ ਅਸੀਂ ਪਾਣੀ ਬਾਹਰ ਕੱਢਦੇ ਰਹਿੰਦੇ ਹਾਂ ਤੂੰ ਜਿਹੜਾ ਟੋਰੀ ਰਾਜ ਜਿੱਥੋਂ ਤੱਕ ਜਾਂਦਾ ਸਾਰੇ ਲੜਕੇ ਮਿਲ ਗਏ ਸਾਰਿਆਂ ਕੋਲ ਸਾਰੀ ਬਸ ਪਾਣੀਆਂ ਲਈਆਂ ਬੋਤਲਾਂ ਕੱਟ ਲਈਆਂ ਉੱਤੋਂ ਦੀ ਕੱਟ ਕੇ ਉਹਦੇ ਨਾਲ ਪਾਣੀ ਬਾਹਰ ਕੱਢਦੇ ਰਹੇ ਵੱਡੇ ਗੈਲਨ ਸਨ ਜਿਹਦੇ ਵਿੱਚ ਡੀਜ਼ਲ ਵਗੈਰਾ ਸੀ ਉਹਦੇ ਵਿੱਚ ਨਾ ਉਹ ਗੈਲਨ ਡੀਜ਼ਲ ਵਾਲੇ ਖਤਮ ਜਿਸ ਟਾਈਮ ਅੰਦਰ ਗਏ ਇਹਨਾਂ ਡੀਜ਼ਲ ਗੈਲਨ ਖਾਲੀ ਹੋਏ ਉਹ ਗੈਲਨ ਅਸੀਂ ਖਾਲੀ ਕਰਕੇ ਉਹਦੇ ਵਿੱਚ ਪਾਣੀ ਪਾ ਕੇ ਪਾ ਸਕਦੇ ਰਹੇ ਪੰਪ ਵੀ ਉਹਨੇ ਲੀਕ ਹੋ ਗਿਆ ਇੰਝ ਲੀਕ ਹੋ ਗਏ ਕਾਫੀ ਜ਼ਿਆਦਾ ਪੰਪ ਲੱਗਿਆ ਇਸ ਤਾਂ ਵੀ ਪਾਣੀ ਅੰਦਰ ਆ ਜਾਂਦਾ ਇਤਨਾ ਇਤਨਾ ਤਕਰੀਬਨ ਸਾਡੇ ਪੈਰ ਜਿਤਨੇ ਹਨ ਉਹ ਸਾਰੇ ਪਾਣੀ ਦੇ ਅੰਦਰ ਹੀ ਰਹੇ ਹਨ ਕੱਪੜੇ ਵਗੈਰਾ ਗਿੱਲੇ ਹੋ ਗਏ ਹਨ ਬਹੁਤ ਹਾਲਤ ਖਰਾਬ ਹੋ ਗਈ ਜਿਸ ਟਾਈਮ ਇਟਲੀ ਵਿੱਚ ਇੰਟਰ ਹੁੰਦੇ ਗਏ ਨਾ ਉਸ ਟਾਈਮ ਉਹਨੇ ਵਾਇਰਲੈਸ ਸਿਗਨਲ ਦੇ ਦਿੱਤਾ ਸੀ ਉਹਨੂੰ ਇਟਲੀ ਦੀ ਨੇਵੀ ਵਾਲੇ ਆਏ ਉਹਨਾਂ ਨੇ ਸਾਨੂੰ ਉਸੇ ਟਾਈਮ ਪਕੜ ਲਏ ਵੱਡੇ ਸ਼ਿਪ 'ਚ ਵੱਡੇ ਸ਼ਿਪਾਂ 'ਤੇ ਆ ਗਏ ਉਹ ਕਾਫੀ ਵੱਡੇ ਸ਼ਿਪ 'ਚ ਆਏ ਹਨ ਉਹਨਾਂ ਨੇ ਸਾਨੂੰ ਸਾਡੇ ਸ਼ਿਪਾਂ ਰੱਸੀ ਪਾਈ ਦੋਵਾਂ ਸਾਈਡਾਂ ਤੋਂ ਸਾਡਾ ਸ਼ਿਪ ਉਹਨਾਂ ਉੱਤੇ ਚੁੱਕ ਲਿਆ ਉਹ ਆਪਣੇ ਸ਼ਿਪਾਂ ਵਿੱਚ ਰਹੇ ਉਹਨਾਂ ਸਾਨੂੰ ਆਪਣੇ ਸ਼ਿਪਾਂ 'ਚ ਇੰਟਰ ਨਹੀਂ ਹੋਣ ਦਿੱਤਾ ਉਹਨਾਂ ਆਖਿਆ ਕਿਉਂਕਿ ਤੁਹਾਡੇ ਵਿੱਚੋਂ ਕਿਸੇ ਨੂੰ ਕੋਈ ਬਿਮਾਰੀ ਲੱਗ ਸਕਦੀ ਹੈ ਸਮੁੰਦਰ ਦੇ ਵਿੱਚ ਤੁਸੀਂ ਇਤਨੇ ਦਿਨ ਰਹਿ ਕੇ ਆਇਓ ਅਸੀਂ ਤੁਹਾਡਾ ਸ਼ਿਪ ਹੋਣਾ ਤਰੀਕੇ ਨਹੀਂ ਸਾਡਾ ਸ਼ਿਪ ਜਿਹੜਾ ਉਹਨਾਂ ਰੱਸੀਆਂ ਨਾਲ ਚੁੱਕ ਲਏ ਉੱਤੇ ਚੁੱਕ ਲਏ ਸਾਡਾ ਸ਼ਿਪ ਪਾਣੀ ਤੋਂ ਤਕਰੀਬਨ 3-4 ਫੁੱਟ 'ਤੇ ਹੋ ਗਿਆ ਉੱਤੇ ਚੁਈ ਗਏ ਕਿਉਂਕਿ ਉਹਨਾਂ ਦੇ ਵੱਡੇ ਸ਼ਿਪਾਂ ਨੂੰ ਉਹਨਾਂ ਰੱਸੀਆਂ ਸ਼ੱਸੀਆਂ ਪਾਈਆਂ ਨੇ ਉਹਨਾਂ ਦੇ ਉੱਤੇ ਬਕਾਇਦਾ ਸ਼ਿਪਾਂ ਦੇ ਉੱਤੇ ਉਹਨਾਂ ਦੇ ਕਰੇਨਾਂ ਵਗੈਰਾ ਵਾਲਾ ਸਿਸਟਮ ਉਹਨਾਂ ਉੱਤੇ ਚੁੱਕ ਲਿਆ ਫਿਰ ਜਿਸ ਟਾਈਮ ਅਸੀਂ ਉਤਰੈਨ ਤੋਂ ਇਟਲੀ ਦਾ ਜ਼ਿਲ੍ਹਾ ਇੱਕ ਉਤਰੈਨ ਤੋਂ ਉੱਥੇ ਆਏ ਸੀ ਉੱਥੇ ਤਕਰੀਬਨ ਕੁਝ 4-5 ਘੰਟੇ ਸਫ਼ਰ ਕਰਨ ਤੋਂ ਬਾਅਦ ਜਿਹੜਾ ਨਾ ਅਸੀਂ ਉਤਰੈਨ ਤੋਂ ਪਹੁੰਚੇ ਉੱਥੇ ਫਿਰ ਇੱਕ ਇੱਕ ਕਰਕੇ ਉਹਨਾਂ ਬੰਦਾ ਬਾਹਰ ਕੱਢਿਆ ਬਕਾਇਦਾ ਚੈੱਕਅਪ ਕੀਤਾ ਸਾਡਾ ਚੈੱਕਅਪ ਕਰਨ ਤੋਂ ਬਾਅਦ ਉਹਨਾਂ ਸਾਨੂੰ ਫਰੂਟ ਵਗੈਰਾ ਦਿੱਤੇ ਦੁੱਧ ਦਿੱਤਾ ਬਿਸਕੁਟ ਦਿੱਤਾ ਮੀਡੀਆ ਵਗੈਰਾ ਆਏ ਉਹਨਾਂ ਸਾਡਾ ਇੰਟਰਵਿਊ ਵਗੈਰਾ ਲਿਆ ਫਿਰ ਇਹਨਾਂ ਸਾਨੂੰ ਕੱਪੜੇ ਵਗੈਰਾ ਵੀ ਦਿੱਤੇ ਐਮਰਜੈਂਸੀ ਗੇਮ 'ਚ ਲੈ ਗਏ ਮੈਂ ਤਾਂ ਜਿਸ ਟਾਈਮ ਬਾਹਰ ਨਿਕਲਦਾ ਗਿਆ ਮੈਂ ਤਾਂ ਬੇਹੋਸ਼ ਹੋ ਗਿਆ ਮੈਂ ਪੈਰ ਬਾਹਰ ਰੱਖਦਾ ਗਿਆ ਉਹਦੇ ਟਾਈਮ ਜ਼ਮੀਨ ਬਾਈ ਗੁੰਦੀ ਸਮਝ ਨਹੀਂ ਆਉਂਦੀ 9 ਦਿਹਾੜੇ 'ਚ ਪਾਣੀ ਵੇਚ 9 ਦਿਨ ਪਾਣੀ ਵਿੱਚ ਰਿਹਾ ਬੜਾ ਇੱਕ ਦਫਾ ਬੜਾ ਅਜੀਬ ਜਿਹਾ ਲੱਗਾ ਖੁਸ਼ੀ ਵੀ ਹੋਈ ਸੀ ਕਿਉਂਕਿ ਅਸੀਂ ਕਾਮਯਾਬ ਹੋ ਗਿਆ ਅਤੇ ਬਾਕੀ ਉਸ ਤੋਂ ਬਾਅਦ ਫਿਰ ਉਹਨਾਂ ਸਾਨੂੰ ਐਮਰਜੈਂਸੀ ਕੈਂਪ 'ਚ ਸੁੱਟਿਆ ਐਮਰਜੈਂਸੀ ਕੈਂਪ 'ਚ ਫਿਰ ਅੱਗੋਂ ਜਿਸ ਜਿੱਥੇ ਜਿੱਥੇ ਜਾਣਾ ਜਿਉਂ ਜਿਉਂ ਸਿਸਟਮ ਵਗੈਰਾ ਉੱਥੇ ਉੱਥੇ ਲੇਕਿਨ ਉਹ ਜ਼ਿੰਦਗੀ ਦੇ 9 ਦਿਨ ਜਿਹੜੇ ਸਨ ਨਾ ਬਹੁਤ ਹੀ ਮੁਸ਼ਕਲ ਬਹੁਤ ਮੁਸ਼ਕਲ ਆ ਬਹੁਤ ਮੁਸ਼ਕਲ ਦਿਨ ਗੁਜ਼ਰੇ ਹਨ ਲੇਕਿਨ ਉਸ ਤੋਂ ਬਾਅਦ ਅੱਲਾਹ ਦਾ ਸ਼ੁਕਰ ਹੈ ਅੱਜ ਇਟਲੀ ਵਿੱਚ ਹਾਂ ਕਾਮਯਾਬ ਹਾਂ ਆਪਣੇ ਫਿਊਚਰ ਵਾਸਤੇ ਆਏ ਸੀ ਇਹਨਾਂ ਦੁਨੀਆਂ ਦੀ ਕੋਈ ਟੈਨਸ਼ਨ ਨਹੀਂ ਅੱਲਾਹ ਪਾਕ ਇਹਨਾਂ ਨੂੰ ਹੁਣ ਹਰ ਸ਼ਾਇਦ ਦੇ ਛੱਡੀਏ ਅੱਲਾਹ ਪਾਕ ਦਾ ਹਰ ਇੱਕ ਸ਼ਾਇਦ ਹੁਣ ਤੇ ਆ ਪਿੱਛੇ ਜਿਹਾ ਫਰਾਂਸ ਵੀ ਗਹਿਰਾਂ ਨੂੰ ਗੁੰਮ ਫਿਰ ਰਹੇ ਚਾਸ ਮਾਸ ਲੈ ਰਹੇ ਨੇ ਇੰਜੋਏ ਕਰ ਰਹੇ ਇਹ ਦਨਾਨ ਬਾਈ ਦੀ ਹਿਸਟਰੀ ਦਵਾਨਾ ਹੀ ਸੁਣਾਈ ਹੈ ਜਿਹੜਾ ਨਾ ਡੰਕੀ ਲਾਣੀ ਜਿਸ ਬਾਈ ਵੀ ਡੰਕੀ ਲਾਣੀ ਹੈ ਨਾ
ਉਹ ਏਜੰਟਾਂ ਦੀ ਅੱਖ ਕਦੀ ਵੀ ਨਾ ਲੱਗੇ ਕਿਉਂਕਿ ਏਜੰਟਾਂ ਦੇ ਜੇ ਸ਼ਿਪ ਵੱਡਾ ਹੋਏਗਾ 100 ਫੁੱਟ ਦਾ ਸ਼ਿਪ ਹੋਏਗਾ ਪਿਛਲੇ ਗਾਰ ਵਾਲਿਆਂ ਨੂੰ ਬੜੀ ਤਸੱਲੀ ਦੇ ਦਿੰਦੇ ਸਬਜ਼ ਬਾਗ ਵਿਖਾ ਦੇਣਾ ਲੇਕਿਨ 100 ਫੁੱਟ ਦਾ ਸ਼ਿਪ ਨਹੀਂ ਹੁੰਦਾ 10 ਫੁੱਟ ਦਾ ਸ਼ਿਪ ਸੀ ਹੈ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਸਾਡਾ 10 ਫੁੱਟ ਦਾ ਸ਼ਿਪ ਸੀ ਅਤੇ ਅਸੀਂ ਤਕਰੀਬਨ 60 ਬੰਦਾ ਤਕਰੀਬਨ ਨਾਰਮਲ ਬੜੇ ਬੰਦੇ ਵਾ ਛੱਡਦੇ ਕਈ ਕਈ ਜ਼ਿਆਦਾ ਬੰਦੇ ਵਾ ਦਿੰਦੇ ਉਹ 60 ਬੰਦਾ ਹੋਣ ਦੀ ਵਜ੍ਹਾ ਤੋਂ ਸਾਡਾ ਸ਼ਿਪ ਵੀ ਲੀਕ ਹੋਇਆ ਸੀ ਕਿਉਂਕਿ ਉਹਦਾ ਥੱਲੋ ਫਰਿਸ਼ ਫਟ ਗਿਆ ਸੀ ਬੰਦੇ ਨੂੰ ਅਗਰ ਡੰਕੀ ਲਾਣੀ ਹੈ ਬੰਦੇ ਕੋਲ ਕਿਸ ਤਰ੍ਹਾਂ ਦਾ ਸਮਾਨ ਆਉਣਾ ਚਾਹੀਦਾ ਕਿਸ ਤਰ੍ਹਾਂ ਦੀ ਚੀਜ਼ਾਂ ਆਉਣੀਆਂ ਚਾਹੀਦੀਆਂ ਉਹ ਸਾਰਾ ਤੁਸੀਂ ਜਿਸ ਟਾਈਮ ਦੱਸੋਗੇ ਨਾ ਚਲੋ ਸਹੀ ਹੈ ਇਨਸ਼ਾਅੱਲਾ ਫਿਰ ਅਗਲੇ ਵਲੋਗ 'ਚ ਮਿਲਾਂਗੇ ਅਗਲੀ ਵੀਡੀਓ ਵਿੱਚ ਅਤੇ ਇਹ ਅਸੀਂ ਰੋਜ਼ਾ ਖੋਲਿਆ ਅਤੇ ਦਨਾਨ ਬਾਈ ਇਸ ਦੋਵੇਂ ਇਕੱਠੇ ਬੈਠੇ ਅਤੇ ਸਾਂ ਕਿ ਚਲੋ ਜਿਹੜਾ ਨਾ ਦਨਾਨ ਬਾਈ ਦੀ ਹਿਸਟਰੀ ਤੁਹਾਨੂੰ ਸ਼ੇਅਰ ਕਰਨੇ ਆ ਡੈਂਕੀ ਕਿਵੇਂ ਲਾਉਂਦੇ ਨੇ ਅਤੇ ਇਨਸ਼ਾਅੱਲਾ ਫਿਰ ਮਿਲਾਂਗੇ ਅੱਲਾ ਹਾਫਿਜ਼ ਅੱਲਾ ਹਾਫਿਜ਼ ਸਫ਼ਰ ਹੈ ਇਟਲੀ ਦਾ ਅਤੇ ਲੱਭ ਕੀਤਾ ਅਤੇ ਸਿਰੇ ਚਾੜਾ ਆ ਇਹ ਭਾਈਜਾਨ ਸ਼ਿਪ ਸੀ ਸਾਡਾ ਬਹੁਤ ਵੱਡਾ ਸ਼ਿਪ ਹੈ ਬਹੁਤ ਹੀ ਵੱਡਾ ਸ਼ਿਪ ਹੈ ਜੈਂਟ ਕਹਿੰਦੇ ਸੀ 100 ਫੁੱਟ ਲੰਬਾ ਹੋਏਗਾ 100 ਫੁੱਟ ਚੌੜਾ ਹੋਏਗਾ ਇਹ 5 ਫੁੱਟ ਚੌੜਾ ਅਤੇ 10 ਫੁੱਟ ਲੰਬਾ ਅਤੇ 80 ਬੰਦਾ ਵਿੱਚ ਬੈਠ ਇਹ ਬਜ਼ੁਰਗ ਵੀ ਹਨ ਸਾਡੇ ਨਾਲ ਵੇਖੋ ਜੀ 80 ਪੂਰਾ ਬੰਦਾ ਇੰਨਾ ਪਾਇਆ ਭਾਈਜਾਨ ਬੰਦੇ 'ਤੇ ਬੰਦਾ ਚੜ੍ਹੇ ਅਸੀਂ ਬਹਿਣ ਦੀ ਜਗ੍ਹਾ ਨਹੀਂ ਸੀ ਰੈਸ ਹੈਲੋ ਐ ਕਰੋ ਐਸੇ ਨੇ ਜੀ ਗੁੱਜਰ ਸਾਹਿਬ ਨੇ ਅਹਿਸਾਨ ਬਾਈ ਇਹ ਥੋੜ੍ਹਾ ਜਿਹਾ ਮੂੰਹ ਸ਼ਰੀਫ ਸਾਹਮਣੇ ਕਰੇ ਚਲੀਏ ਕਿ ਹੁਣ ਬਸ ਵੇਖ ਤੱਕ ਲਿਆ ਬਥੇਰਾ ਇੱਥੇ ਚੌਕੇ ਬੈਠੇ ਨੂੰ ਪਾਣੀ ਇੰਨਾ ਦਿਸਦਾ ਪਿਆ ਬੈਠੇ ਰਹੋ ਤੁਸੀਂ ਇਸ ਆਸ ਉੱਤੇ ਚਾਚਾ ਇਟਲੀ ਹੁਣ ਪੜ ਗਿਆ ਹੁਣ ਤੇ ਬੈਠੇ ਹੀ ਰਹਿਣਾ ਅਹਿਸਾਨ ਬਾਈ ਆਲਾ ਫੜ ਕੋਲੇ ਦਾ ਲਾਗ ਦਾ ਰਗ ਮੂਵੀ ਬਣਾ ਦੇ ਐਸੇ ਨੇ ਹੈਲੋ ਆਏ ਫੇਰ ਖੈਰ ਨਹੀਂ ਬਾਈ ਆਏ ਆਏ ਕਰੋ ਨਾ ਇਹ ਸਾਰੇ ਵੀਰ ਆਪਣੇ ਨਾਲ ਨੇ ਭਾਈਜਾਨ ਆਹੋ ਆਪਣੇ ਹੀ ਖੈਰ ਚੱਲ ਪਿੱਛੇ ਹੋ ਪਿੱਛੇ ਹੋ ਮੈਨੂੰ ਵੀ ਬਹਿਣ ਦੇ ਬਾਕੀ ਓਏ ਅੱਗੋਂ ਕੋਈ ਵੀ ਡੰਗੀ ਨਾ ਹੀ ਲਾਵੇ ਤਾਂ ਚੰਗੀ ਗੱਲ ਹੈ ਆਹੋ ਅਸੀਂ ਤਾਂ ਏਜੰਟਾਂ ਦੇ ਦੋਖੇ ਵੀ ਮਾਰੇ ਗਏ ਹਾਂ 100 ਫੁੱਟ ਲੰਬਾ ਸ਼ਿਪ ਹੈ ਇਹ ਨਹੀਂ ਪਤਾ ਕਿ 10 ਫੁੱਟ ਲੰਬਾ ਵੀ ਨਹੀਂ ਆਉਣਾ ਬੰਦੇ ਦੇ ਬੰਦਾ ਚੜੇ ਆ ਬਾਜੀ ਹੁਣ ਇਹ ਵੀ ਸੁਣ ਲਓ ਕੈਮਰਾਮੈਨ ਧਾਨੀ ਕੇ ਸਾਥ ਕਮਰ ਓਕੇ ਉਹ ਆਪਣੀ ਵੀਡੀਓ ਬਣਾਈ ਕੋ ਨਾ ਆਪਣੀ ਵੀ ਥੋੜੀ ਜਿਹੀ ਬਣਾ ਲਈ ਨਾ ਅਸਲਾਮ ਅਲੈਕੁਮ ਦੋਸਤੋ ਕੀ ਹਾਲ ਹੈ ਦੋਸਤੋ ਆਪ ਇਟਾਲੀਆ ਜਾ ਰਹੇ ਹਾਂ ਅੱਲਾਹ ਤਾਲਾ ਸੇ ਦੁਆ ਕੀ ਅਪੀਲ ਹੈ ਸਮੁੰਦਰ ਕੇ ਹਾਲਾਤ ਬਹੁਤ ਸਖਤ ਖਰਾਬ ਹੈ ਬਹੁਤ ਜ਼ਿਆਦਾ ਖਰਾਬ ਹੈ ਅੱਲਾਹ ਤਾਲਾ ਸੇ ਦੁਆ ਕੀ ਜਾ ਰਹੀ ਹੈ ਵੀ ਆਪ ਕੋ ਦਿਖਾਤੇ ਹੈ ਇਹ ਦੇਖੇ ਇਹ ਸਮੁੰਦਰ ਕੇ ਹਾਲਾਤ ਹੈ ਹਰ ਤਰਫ ਬਾਦਲ ਹੀ ਬਾਦਲ ਹੈ ਤੋ ਬੈਕ ਕੈਮਰਾ ਨਹੀਂ ਹੋਣਾ ਸਾਡੇ ਕੈਪਟਨ ਦੀ ਵੀਡੀਓ ਬਣਨ ਦੇ ਨਾਲ ਝੰਡਾ ਪਿੱਛੇ ਤੁਰ ਕੇ ਤਾਂ ਲੱਗੀ ਆਈ ਹੈ ਲਾਦਾ ਜੀ ਇਸ ਤੇ ਸਾਰੇ ਡਾੜੀਆਂ ਤੜਾਣੀ ਥੱਲੇ ਤੱਕ ਤੁਰ ਕੇ ਤਾਂ ਝੰਡਾ ਲਾਏ ਦੋਸਤੋ ਅੱਲਾ ਤਾਲਾ ਕੰਮ ਕੋ ਕਾਮਯਾਬ ਕਰੇ ਔਰ ਦੁਆ ਕੇ ਜ਼ਰੂਰ ਆਈਏ ਹਮਾਰੇ ਸ਼ਾਹ ਜੀ ਬਹੁਤ ਅੱਛੇ ਲੋਕ ਇਨਸਾਨ ਹੈ ਮੇਰਾ ਕਿਧਰ ਪੀਸ ਮਿਲਾ ਰਹੇ ਸ਼ਾਹ ਜੀ ਆਪ ਅੱਛੇ ਲੱਗਦੇ ਹੈ ਇਸ ਲਈ ਆਪ ਇਸ ਕੇ ਅੰਦਰ ਲਾ ਰਹੇ ਹੈ ਯੂਟਿਊਬ ਪੇ ਚੜਾ ਨਹੀਂ ਹੋਗੀ
ਫੇਸਬੁੱਕ ਤੇ।